ਲਿਟਰਲੀ ਯਾਰ ਮੈਂ ਐਕਸਪੈਕਟ ਨਹੀਂ ਕਰ ਰਿਹਾ ਸੀਗਾ। ਮੈਨੂੰ ਲੱਗਿਆ ਕਿ ਗੱਲ ਰੇਂਜ ਦੀ ਕਰਨੀ ਚਾਹੀਦੀ ਆ ਬ੍ਰਾਂਡ ਨੂੰ, ਬਟ ਆਫ ਰੋਡਿੰਗ ਇਵੈਂਟ ਕਿਉਂ ਰੱਖਿਆ? ਓਨੈਸਟ, ਬਹੁਤ ਹੀ ਇਮਾਨਦਾਰ ਕੋਸ਼ਿਸ਼ ਹੈ ਈਵੀਜ਼ ਨੂੰ ਪ੍ਰਮੋਟ ਕਰਨ ਦੀ ਬੇਸਿਕਲੀ। ਠੀਕ ਹੈ, ਇਹਨਾਂ ਦੀ ਲਾਈਨਅਪ 'ਚ ਹੁਣ ਟਿਆਗੋ, ਟਿਗੋਰ, ਨੈਕਸਨ ਵਰਗੇ ਪ੍ਰੋਡਕਟਸ ਨੇ, ਅਤੇ ਇੱਦਾਂ ਨਹੀਂ ਹੈ ਕਿ ਟਾਟਾ ਕੋਈ ਇਹਨੂੰ ਹਾਫ ਹਾਰਟਡ ਤਰੀਕੇ ਨਾਲ ਬਣਾ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਪਰਟੀਕੂਲਰਲੀ ਇਹ ਵੀਡੀਓ ਪੰਜਾਬੀ 'ਚ ਤਾਂ ਬਣਾਉਣਾ ਚਾਹੁੰਦਾ ਵੀ ਜੇ ਟਾਟਾ ਨੇ ਇਵੈਂਟ ਕਵਰ ਕਰਨ ਲਈ ਬੁਲਾਇਆ ਆਪਾਂ ਨੂੰ ਬੈਂਗਲੌਰ 'ਚ ਪੰਚ ਈਵੀ ਦੇ, ਅਤੇ ਇੱਕ ਪੰਜਾਬੀ ਆਡੀਅנס ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਣਾ ਚਾਹੀਦਾ, ਬਿਕੋਜ਼ ਹਿੰਦੀ ਵਾਲੀ ਵੀਡੀਓ ਮੈਂ ਆਲਰੇਡੀ ਪਾ ਚੁੱਕਿਆ। ਪਹਿਲੇ ਵੀ ਮੈਂ ਨੈਕਸਨ ਈਵੀ ਕਵਰ ਕੀਤੀ ਸੀ ਇਹਨਾਂ ਦੀ ਪੂਨੇ ਲਾਸਟ ਈਅਰ ਸੈਪਟੈਂਬਰ ਦੇ ਵਿੱਚ, ਅਤੇ ਮੇਰਾ ਨਾ ਈਵੀਜ਼ ਵੱਲ ਦੇਖਣ ਦਾ ਨਜ਼ਰੀਆ ਬਿਲਕੁਲ ਚੇਂਜ ਹੋ ਗਿਆ ਸੀ ਉਦੋਂ। ਮੈਂ ਤੁਹਾਨੂੰ ਮੁੱਦਾ ਦੱਸਦਾ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਅਤੇ ਲੁਧਿਆਣੇ ਮੈਂ ਕਾਫੀ ਈਵੀਜ਼ ਜਿਹੜੀਆਂ ਨੇ ਦੇਖਦਾ ਰਹਿੰਦਾ, ਜਿਹੜੀ ਕਿ ਵਧੀਆ ਗੱਲ ਵੀ ਹੈ ਵੀ ਕੁਛ ਵਾਇਰਸ ਜਿਹੜੇ ਹੈਗੇ ਆ ਉਹ ਦੇ ਡੂ ਪ੍ਰੈਫਰ ਐਡਵਾਂਸਡ ਵਹੀਕਲਸ, ਜਾਂ ਇੱਕ ਨੀਸ਼ ਮੈਂ ਦੇਖਿਆ ਉੱਥੇ ਬਣਦੀ ਜਾ ਰਹੀ ਹੈ ਈਵੀਜ਼ ਦੀ। BMW ਵਗੈਰਾ ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾ ਵਿਕ ਰਹੀਆਂ ਨੇ। ਆਈ ਡੋਂਟ ਨੋ ਕਿ ਕਰੋੜਾਂ ਰੁਪਏ ਦੀ ਬੰਦੇ ਈਵੀ ਲਈ ਜਾਂਦੇ ਨੇ, ਦੱਸੋ। ਅਤੇ ਚਲੋ ਆਪਾਂ ਪੰਚ ਦੀ ਗੱਲ ਕਰੀਏ, ਅਤੇ ਮੈਂ ਕੱਲ੍ਹ ਦਾ ਇੱਥੇ ਆਇਆ ਹੋਇਆ ਅਤੇ ਹੁਣ ਕਾਫੀ ਦੇਰ ਇਹਨੂੰ ਚਲਾ ਵੀ ਚੁੱਕਿਆ, ਅਤੇ ਹੁਣੇ ਇੱਕ ਆਫ ਰੋਡਿੰਗ ਇਵੈਂਟ ਸੀਗਾ, ਮੈਂ ਉਹ ਵੀ ਐਕਸਪੀਰੀਅੰਸ ਕਰਕੇ ਆਇਆ। ਅਤੇ ਕੱਲ੍ਹ ਤੱਕ ਮੇਰੀ ਓਪੀਨੀਅਨ ਥੋੜ੍ਹੀ ਜਿਹੀ ਡਿਫਰੈਂਟ ਸੀ, ਚੰਗੀ ਹੀ ਸੀਗੀ ਓਪੀਨੀਅਨ, ਬਟ ਅੱਜ ਬਿਲਕੁਲ ਡਿਫਰੈਂਟ ਹੋ ਗਈ ਹੈ। ਉਹਦਾ ਕਾਰਨ ਕੀ ਹੈ? ਦੋ ਵੇਰੀਐਂਟਸ ਤੁਹਾਨੂੰ ਇਹਦੇ 'ਚ ਮਿਲਣਗੇ ਜਿਹੜੇ ਬੈਟਰੀ ਦੇ। ਉੱਦਾਂ ਤਾਂ ਵੇਰੀਐਂਟ 3 ਨੇ, ਬਟ ਬੈਟਰੀ ਦੇ ਜਿਹੜੇ ਦੋ ਵੇਰੀਐਂਟ ਨੇ, ਇੱਕ 'ਚ ਤੁਹਾਨੂੰ ਜਿਹੜੀ ਮਿਲੇਗੀ ਰੇਂਜ ਉਹ 320 ਕਿਲੋਮੀਟਰ ਦੇ ਆਸ-ਪਾਸ ਹੈ, ਜਿਹੜੀ ਦੂਜੀ ਆ ਉਹਦੇ 421 ਦੇ ਆਸ-ਪਾਸ ਕਿਲੋਮੀਟਰ ਹੈ। ਪਹਿਲੀ ਗੱਲ ਤਾਂ ਇਹੀ ਹੈ ਕਿ ਜਿਹੜੇ ਵੇਰੀਐਂਟ ਹੈ ਉਹਨਾਂ ਵੇਰੀਐਂਟਸ ਸਭ ਤੋਂ ਵਧੀਆ ਜਾਂ ਵੈਲਿਊ ਫॉर ਮਨੀ ਵੀ ਐਮਪਾਵਰਡ ਵੇਰੀਐਂਟ ਜਾਂ ਟੌਪ ਵੇਰੀਐਂਟ। ਐਡਵੈਂਚਰ ਵਾਲਾ ਮੈਨੂੰ ਕੋਈ ਖਾਸ ਉਹਨਾਂ ਜਚਿਆ ਨਹੀਂ, ਹਾਲਾਂਕਿ ਚਲੋ ਜਿਹਦਾ ਬਜਟ ਘੱਟ ਹੈ ਉਹ ਦੇਖ ਸਕਦਾ, ਬਟ ਉਹਦੇ 'ਚ ਸਕਰੀਨਸ ਜਿਹੜੀਆਂ ਨੇ ਉਹ ਡਿਫਰੈਂਟ ਨੇ, ਅਤੇ ਉਸ ਕਰਕੇ ਮੈਨੂੰ ਉਹਦੀ ਅਪ ਮਾਰਕੀਟ ਫੀਲਿੰਗ ਦਾ ਫੈਕਟਰ ਥੋੜ੍ਹਾ ਜਿਹਾ ਘੱਟ ਲੱਗਿਆ। ਸੀਟਸ ਵੀ ਉਹਦੀਆਂ ਫੈਬਰਿਕ ਇਹਦੇ ਨਾਲੋਂ ਇਨਫੀਰੀਅਰ ਸੀਗਾ ਜਿਹ 'ਚ ਮੈਂ ਬੈਠਾ ਹਾਂ। ਜਿਹਨੇ ਵੀ ਲੈਣਾ, ਪਹਿਲੀ ਗੱਲ ਤਾਂ ਜੇ ਕੋਈ ਤੁਸੀਂ ਸ਼ਹਿਰ 'ਚ ਈਵੀ ਲੈਣ ਦੀ ਪਲੈਨਿੰਗ ਕਰ ਰਹੇ ਹੋ, ਆਪਣੇ ਲੁਧਿਆਣੇ ਦਾ ਵੈਸੇ ਵੀ ਹੁਣ ਇੰਪਰੂਵ ਹੋ ਰਿਹਾ ਇਨਫਰਾਸਟਰਕਚਰ। ਸਨਵਿਊ ਵਾਲੇ ਪਾਸੇ ਵੀ ਮੈਂ ਦੇਖਿਆ ਚਾਰਜਰਸ ਲੱਗੇ ਹੁੰਦੇ ਨੇ, ਜਾਂ ਜਿਹੜੇ ਮੋਲ ਵੀ ਮੈਂ ਜਾਂਦਾ ਹੁਣ ਚਾਰਜਰ ਦਿਖ ਜਾਂਦਾ। ਅਤੇ ਕਿਉਂਕਿ ਇੱਕ ਨੀਸ਼ ਪ੍ਰੋਡਕਟ ਹੀ ਹੈ ਹਲੇ, ਨੀਸ਼ ਦਾ ਮਤਲਬ ਹੈਗਾ ਕਿ ਮਾਸ ਮਾਰਕੀਟ ਪ੍ਰੋਡਕਟ ਨਹੀਂ ਬਣੇ ਘੱਟੋ ਘੱਟ ਹਲੇ, ਬਟ ਸ਼ਹਿਰ 'ਚ ਜਿਹਨੇ ਚਲਾਉਣੀ ਹੈ 100 ਕਿਲੋਮੀਟਰ ਦਾ ਦਾਇਰਾ, ਜਿਹਦਾ ਖੰਨੇ ਤੱਕ ਜਾਣਾ, ਪਟਿਆਲੇ ਤੱਕ ਜਾਣਾ, ਆਉਣ ਜਾਣ ਕਰਨਾ, ਅਤੇ ਤੁਸੀਂ ਇੱਕ ਆਪਣਾ ਚਾਰਜਰ ਨਾਲ ਕੈਰੀ ਕਰੋ। 15 ਵਾਟ 15 ਐਂਪੀਅਰ ਦਾ ਜਿੱਥੇ ਵੀ ਤੁਹਾਨੂੰ ਸੌਕਟ ਮਿਲ ਗਿਆ ਤੁਸੀਂ ਚਾਰਜ ਆਪਣੀ ਕਰ ਸਕਦੇ ਹੋ। ਨਾਲ ਜਿਹੜਾ ਚਾਰਜਰ ਮਿਲੇਗਾ ਤੁਹਾਨੂੰ 3.3 ਵਾਲਾ, ਉਹ ਵਾਹਵਾ ਟਾਈਮ ਲਾ ਦਿੰਦਾ ਗੱਡੀ ਚਾਰਜ ਕਰਨ ਨੂੰ, 11-12 ਘੰਟੇ ਲਾ ਦਿੰਦਾ, ਬਟ ਐਟਲੀਸਟ ਚਾਰਜ ਤਾਂ ਕਰਦਾ। ਫਾਸਟ ਚਾਰਜਰ ਤੁਹਾਨੂੰ ਕਿਤੇ ਮਿਲ ਗਿਆ ਬਾਹਰ 50 ਵਾਟ ਵਾਲਾ, 50 kW ਵਾਲਾ DC ਚਾਰਜਰ, ਉਹ 0 to 80% 56 ਮਿੰਟ 50-60 ਮਿੰਟ 'ਚ ਜਿਹੜਾ ਉਹ ਕਰ ਦਿੰਦਾ। ਅਤੇ ਇਹ ਜਿਹੜੀ ਗੱਡੀ ਹੈ ਨਾ, ਮੈਨੂੰ ਇਹਦੀ ਖਾਸੀਅਤ ਇਹ ਲੱਗੀ ਕਿ ਟਾਟਾ ਵੱਲੋਂ ਬਹੁਤ ਇੱਕ ਓਨੈਸਟ, ਬਹੁਤ ਹੀ ਇਮਾਨਦਾਰ ਕੋਸ਼ਿਸ਼ ਹੈ ਈਵੀਜ਼ ਨੂੰ ਪ੍ਰਮੋਟ ਕਰਨ ਦੀ ਬੇਸਿਕਲੀ। ਠੀਕ ਹੈ, ਇਹਨਾਂ ਦੀ ਲਾਈਨਅਪ 'ਚ ਹੁਣ ਟਿਆਗੋ, ਟਿਗੋਰ, ਨੈਕਸਨ ਵਰਗੇ ਪ੍ਰੋਡਕਟਸ ਨੇ, ਅਤੇ ਇੱਦਾਂ ਨਹੀਂ ਹੈ ਕਿ ਟਾਟਾ ਕੋਈ ਇਹਨੂੰ ਹਾਫ ਹਾਰਟਡ ਤਰੀਕੇ ਨਾਲ ਬਣਾ ਰਿਹਾ। ਜਿਹੜੀ ਆਹ ਵੀ ਕਾਰ ਤੁਸੀਂ ਦੇਖ ਰਹੇ ਹੋ ਇੱਕ ਨਵੇਂ ਆਰਕੀਟੈਕਚਰ 'ਤੇ ਬੇਸਡ ਹੈ, ਜਿਹੜਾ ਕਿ ਪਿਓਰ ਇਲੈਕਟ੍ਰਿਕ ਆਰਕੀਟੈਕਚਰ ਹੈ, ਜਿਹਦੀਆਂ ਬੈਟਰੀਜ਼ ਜਿਹੜੀਆਂ ਨੇ ਉਹ ਸੈਂਟਰਸ ਹੈ, ਜਿਹਦੇ ਕਰਕੇ ਡਾਇਨਾਮਿਕਸ ਬੜੇ ਜ਼ਬਰਦਸਤ ਨੇ। ਮੈਂ ਹੁਣੇ ਜਿਵੇਂ ਆਫ ਰੋਡਿੰਗ ਇਵੈਂਟ ਅਟੈਂਡ ਕਰਕੇ ਆਇਆ, ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨਾ ਮੈਨੂੰ ਮਜ਼ਾ ਆਇਆ। ਅਤੇ ਲਿਟਰਲੀ ਯਾਰ ਮੈਂ ਐਕਸਪੈਕਟ ਨਹੀਂ ਕਰ ਰਿਹਾ ਸੀਗਾ। ਮੈਨੂੰ ਲੱਗਿਆ ਕਿ ਗੱਲ ਰੇਂਜ ਦੀ ਕਰਨੀ ਚਾਹੀਦੀ ਹੈ ਬ੍ਰਾਂਡ ਨੂੰ, ਬਟ ਆਫ ਰੋਡਿੰਗ ਇਵੈਂਟ ਕਿਉਂ ਰੱਖਿਆ? ਬਟ ਫਿਰ ਮੈਨੂੰ ਰੀਅਲਾਈਜ਼ ਹੋਇਆ ਕਿ ਇਹਨਾਂ ਨੇ 0 to 100 ਸਪੀਡ ਜਿਹੜੀ ਉਹ ਕਰਕੇ ਦਿਖਾਈ, ਜਿਹੜੀ 9 ਸੈਕਿੰਡ 'ਚ ਗੱਡੀ ਚੜ੍ਹ ਜਾਂਦੀ ਹੈ। ਪੌੜੀਆਂ ਵਰਗੇ ਕੁਝ ਆਬਸਟੀਕਲਸ ਸੀਗੇ, ਉਹ ਮਤਲਬ ਮੇਰੀ ਸਮਝ ਤੋਂ ਬਾਹਰ ਹੈ ਵੀ ਬੰਪਰ ਟੱਚ ਕੀਤੇ ਬਿਨਾਂ ਗੱਡੀ ਪੌੜੀਆਂ ਕਿਵੇਂ ਚੜ੍ਹ ਗਈ ਇੱਕੋ ਵਾਰ 'ਚ। ਫਿਰ ਵਾਟਰ ਵੇਡਿੰਗ ਜਿਹੜੀ ਸੀਗੀ, ਪਾਣੀ 'ਚ ਲੈ ਕੇ ਗਏ, 350 mm ਦੀ ਵਾਟਰ ਵੇਡਿੰਗ ਕਪੈਸਿਟੀ ਕੰਪਨੀ ਕਲੇਮ ਕਰ ਰਹੀ ਆ ਉਹ ਚੀਜ਼। ਫਿਰ ਜ਼ਿਗਜ਼ੈਗ ਵਿੱਚ ਤੁਹਾਨੂੰ ਜਿਹੜਾ ESP ਜਿਹੜਾ ਸਟੈਂਡਰਡ ਹੋ ਗਿਆ ਹੁਣ, ਇਲੈਕਟ੍ਰੋਨਿਕ ਸਟੇਬਿਲਿਟੀ ਪ੍ਰੋਗਰਾਮ, ਅਤੇ ਉਹ ਵੀ ਚੀਜ਼ ਕਰਕੇ ਦਿਖਾਈ। ਹਾਲਾਂਕਿ ਡਰਾਈਵਰ ਐਕਸਪਰਟ ਸੀ, ਬਟ ਗੱਡੀ ਦੇ ਟਾਇਰ ਵੀ ਆਹੀ ਸੀਗੇ ਅਪੋਲੋ ਦੇ, ਆਹੀ ਗੱਡੀ ਸੀਗੀ, ਅਤੇ ਬਹੁਤ ਮਤਲਬ ਮੈਨੂੰ ਅਮੇਜ਼ਿੰਗ ਲੱਗਿਆ ਐਕਸਪੀਰੀਅੰਸ ਉਹ ਵਾਲਾ। ਅਤੇ ਮੈਂ ਘੱਟੋ ਘੱਟ ਇੱਕ ਨੋਨ AWD ਆਲ ਵੀਲ ਡਰਾਈਵ ਗੱਡੀ ਜਾਂ 4x4 ਤੋਂ ਨੋਨ ਇੱਕ ਜਿਹੜੀ ਗੱਡੀ ਹੁੰਦੀ ਆ ਉਸ ਤੋਂ ਐਕਸਪੈਕਟ ਨਹੀਂ ਕਰ ਰਿਹਾ ਸੀਗਾ ਵੀ ਇਹ ਕਿਹੜਾ ਕੋਈ ਜਿਹੜੀਆਂ 4x4 ਗੱਡੀਆਂ ਹੁੰਦੀਆਂ ਹੈ ਨਾ, ਹਾਈਲੈਕਸ ਵਰਗੀਆਂ। ਬਟ ਇਹਨੇ ਬਹੁਤ ਹੀ ਮਜ਼ੇ ਨਾਲ ਜਿਹੜੇ ਸਾਰੇ ਆਬਸਟੀਕਲ ਸੀਗੇ ਉਹ ਕਵਰ ਕੀਤੇ। ਅਤੇ ਉਹਨਾਂ ਦਾ ਇੱਕ ਥੋਟ ਪ੍ਰੋਸੈਸ ਇਹਦੇ ਪਿੱਛੇ ਇਹ ਹੈ ਕਿ ਕਈ ਵਾਰ ਆਪਣੇ ਜਿਹੜੀਆਂ ਸੜਕਾਂ ਬਣ ਰਹੀਆਂ ਹੁੰਦੀਆਂ ਨੇ ਉਹ 'ਚ ਵੀ ਖੱਡੇ ਡੂੰਘੇ ਹੁੰਦੇ ਨੇ, ਹੈ ਨਾ, ਇੰਨੇ ਪਾਣੀ ਖੜਾ ਹੁੰਦਾ, ਅਤੇ ਉਹ ਇੱਕ ਤਰੀਕੇ ਦਾ ਰੀਅਲ ਟਾਈਮ ਤੁਹਾਨੂੰ ਉਹ ਚੀਜ਼ ਕਰਕੇ ਦਿਖਾ ਰਹੇ ਸੀਗੇ ਵੀ EV ਇਹ ਵਾਲੀ ਕਿੰਨੀ ਕੈਪੇਬਲ ਹੈ। ਅਤੇ ਮੈਨੂੰ ਲਿਟਰਲੀ ਇਹਦਾ ਲੱਗਿਆ ਕਿ ਯਾਰ ਜੇ 15 ਲੱਖ ਤੋਂ ਥੱਲੇ ਤੁਹਾਨੂੰ ਰੇਂਜ ਵੀ ਤਾਂ ਦੇ ਤੀ ਨਾ। ਹੁਣ ਤੁਸੀਂ ਇੱਕ ਚੀਜ਼ ਨਾ, ਮੈਂ ਕੱਲ੍ਹ ਕਮੈਂਟ ਪੜ੍ਹ ਰਿਹਾ ਸੀਗਾ ਕਿ ਯਾਰ ਅੱਧੇ ਰੇਟ ਦੀ ਆਪਾਂ ਨੈਕਸਨ ਲੈ ਲੈਂਦੇ ਹਾਂ ਪੈਟਰੋਲ। ਯਾਰ ਤੁਸੀਂ ਗਲਤ ਸੋਚ ਰਹੇ ਹੋ। ਤੁਸੀਂ ਇਹ ਚੀਜ਼ ਤੁਸੀਂ ਕੰਪੇਅਰ ਕਰਦੇ ਹੋ ਬੇਸ ਵੇਰੀਐਂਟ ਦਾ ਪ੍ਰਾਈਸ ਆਈਸ ਦਾ ਟੌਪ ਵੇਰੀਐਂਟ EV ਨਾਲ, ਇਹ ਤਾਂ ਬਿਲਕੁਲ ਗਲਤ ਹੈ ਨਾ। ਤੁਸੀਂ ਇਹ ਫੈਕਟਰ ਵੀ ਕੰਸੀਡਰ ਨਹੀਂ ਕਰ ਰਹੇ ਕਿ ਉਹ AMT ਹੈ।
ਤੁਸੀਂ ਇਹ ਵੀ ਨਹੀਂ ਕੰਸੀਡਰ ਕਰ ਰਹੇ ਵੀ ਉਹਦੀ ਰਨਿੰਗ ਕਾਸਟ ਜ਼ਿਆਦਾ। ਤੁਸੀਂ ਕੰਪੇਅਰ ਕਰੋ ਟੌਪ ਵੇਰੀਐਂਟ ਨੂੰ ਟੌਪ ਵੇਰੀਐਂਟ ਨਾਲ, ਫਿਰ ਦੇਖੋ ਤੁਸੀਂ ਵੀ ਇਹ ਤੁਹਾਨੂੰ ਕੀ ਪਲੱਸ ਜਿਹੜਾ ਹੈ ਉਹ ਦੇ ਰਹੀ ਹੈ। ਤੁਸੀਂ 6 ਏਅਰ ਬੈਗਸ ਨੂੰ, ਹਿਲ ਡਿਸੈਂਟ ਕੰਟਰੋਲਰ ਦੇ ਫੀਚਰਸ ਨੂੰ, ਆਟੋ ਡਿਮਿੰਗ ਮਿਰਰ ਹੋ ਗਿਆ ਜਿਹੜਾ ਵਾਲਾ IRVM, ਜਾਂ ਜਿਹੜੇ ਤੁਹਾਡੇ ਵਾਈਪਰਸ ਨੇ ਆਟੋ ਨੇ ਹੈ ਨਾ, ਰੇਨ ਸੈਂਸਿੰਗ ਵਾਈਪਰਸ, ਰੀਅਰ ਵਾਈਪਰ ਵੀ ਮੈਨੂੰ ਲੱਗਦਾ ਹਾਂਜੀ ਹੈਗਾ। ਮਤਲਬ ਕਿੰਨੇ ਇਹੋ ਜਿਹੇ ਫੀਚਰਸ ਨੇ, ਵੈਂਟੀਲੇਟਿਡ ਸੀਟਸ ਨੇ 3 ਮੋਡਸ ਵਾਲੀਆਂ, ਕਿੰਨੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਤੁਹਾਨੂੰ ਜੇ ਤੁਹਾਡੇ ਤੋਂ ਪੈਸੇ ਲੈ ਰਹੇ ਨੇ ਤਾਂ ਤੁਹਾਨੂੰ ਉਹ ਦੇ ਵੀ ਰਹੇ। ਉਸ ਤੋਂ ਬਾਅਦ ਫਿਰ ਤੁਸੀਂ ਉਹ ਚੀਜ਼ ਭੁੱਲ ਜਾਂਦੇ ਹੋ ਵੀ ਇਹਦੇ ਜਿਹੜੀ ਸਕਰੀਨ ਹੈ ਉਹ ਵੀ ਵੱਡੀ ਹੈ, ਉਹ ਵੀ ਨੈਕਸੋਨ ਵਾਲੀ ਹੈ। ਜਿਹੜੀ ਇੱਧਰ ਕਾਕਪਿਟ ਹੈ ਉਹ ਵੀ ਨੈਕਸੋਨ ਵਾਲੀ ਹੈ। ਮਤਲਬ ਜੇ ਤੁਸੀਂ ਇਹਨੂੰ ਪੰਚ ਨੂੰ, ਠੀਕ ਹੈ ਨਾਮ ਪੰਚ ਹੈ, ਬਟ ਉਹ ਪੰਚ ਐਕਚੁਅਲ ਪੰਚ ਨਾਲੋਂ ਨੈਚੁਰਲੀ ਐਸਪੀਰੇਟਿਡ ਇੰਜਨ 'ਚ ਜਾਂਦਾ, ਉਹਦੇ ਨਾਲੋਂ ਬਹੁਤ ਬੈਟਰ ਵਹੀਕਲ ਹੈ। ਅਤੇ ਈਵਨ ਜੇ ਤੁਸੀਂ ਕੋਈ ਹੋਰ ਵੀ ਆਟੋਮੈਟਿਕ ਦੇਖ ਰਹੇ ਹੋ, ਕੋਈ ਟਰਬੋ, ਨਾਨ ਟਰਬੋ ਜਿਹਦੇ 'ਚ ਟੌਰਕ ਕਨਵਰਟਰ ਹੈ, CVT ਹੈ, ਫਿਰ ਵੀ ਮੈਨੂੰ ਲੱਗਦਾ ਵੀ ਇਹ ਗੱਡੀ ਇੱਕ ਵਾਰੀ ਜ਼ਰੂਰ ਤੁਹਾਨੂੰ ਦੇਖ ਕੇ ਆਉਣੀ ਚਾਹੀਦੀ ਹੈ। ਪਲੱਸ ਮਾਈਨਸ ਤੁਸੀਂ ਆਪੇ ਫਿਗਰ ਆਊਟ ਕਰ ਲਿਓ, ਕਿਉਂਕਿ ਰਨਿੰਗ ਕਾਸਟ ਕੁਛ ਵੀ ਕਹੋ ਇਲੈਕਟ੍ਰਿਕ ਵਹੀਕਲ ਦੀ ਹੈਗੀ ਤਾਂ ਘੱਟ ਹੈ। ਅਤੇ ਇੱਕ ਠੀਕ ਹੈ ਜਿਹੜੇ ਆਪਾਂ ਐਨਵਾਇਰਨਮੈਂਟ ਫਰੈਂਡਲੀ ਜਿਹੜਾ ਕੋਈ ਹੋਣਾ ਚਾਹੁੰਦਾ ਉਹ ਵੀ ਇਹ ਫੈਕਟਰ ਵੀ ਕੰਸੀਡਰ ਕਰ ਸਕਦੇ ਹਾਂ ਆਪਾਂ। ਚਲਾਉਣ ਦਾ ਮਜ਼ਾ ਬੜਾ ਜ਼ਬਰਦਸਤ ਆਇਆ ਮੈਨੂੰ ਦੋਸਤੋ। ਜਦੋਂ ਆਪਾਂ ਚੱਲੇ ਸੀ ਉਦੋਂ ਇਸ ਕਾਰ ਦੀ ਰੇਂਜ ਸੀ 99%। ਸ਼ੋਅ ਕਰ ਰਿਹਾ ਸੀਗਾ ਕਿ 297 ਕਿਲੋਮੀਟਰ ਦੇ ਆਸ-ਪਾਸ ਆਪਾਂ ਚਲਾ ਸਕਦੇ ਹਾਂ। ਅੱਜ ਆਪਣਾ ਪਲਾਨ ਹੈਗਾ 50-60 ਕਿਲੋਮੀਟਰ, ਮੇ ਵੀ ਥੋੜ੍ਹਾ ਜਿਹਾ ਜ਼ਿਆਦਾ ਗੱਡੀ ਚਲਾਉਣ ਦਾ। ਬਟ ਓਵਰਆਲ ਜੇ ਤੁਸੀਂ ਮੈਨੂੰ ਪੁੱਛੋ ਤਾਂ ਮੈਨੂੰ ਹੁਣ ਤੱਕ ਮੈਂ ਜਿਵੇਂ 10 ਕਿਲੋਮੀਟਰ ਗੱਡੀ ਚਲਾਤੀ ਹੈ, ਅਤੇ ਮੈਨੂੰ ਜਿਹੜਾ ਦਾ ਐਂਬੀਐਂਸ ਹੈ, ਜਿਹੜਾ ਇੱਕ ਵਾਤਾਵਰਨ ਹੈ ਨਾ ਗੱਡੀ ਦਾ, ਉਹ ਕਿਉਂਕਿ ਲਾਈਟ ਕਲਰਸ ਨੇ ਇੰਟੀਰੀਅਰ ਦੇ, ਅਤੇ ਉਹ ਬਹੁਤ ਅੱਖਾਂ ਲਈ ਨਾ ਬੜਾ ਸੁਖਦ ਹੈ। ਗਲਾਸ ਏਰੀਆ ਕਾਫੀ ਵਧੀਆ, ਬਿਕੋਜ਼ ਜੇ ਤੁਸੀਂ ਵਿੰਡੋਜ਼ ਦੇਖੋ, ਖਾਸ ਕਰਕੇ ਫਰੰਟ ਸੀਟਸ ਦੇ ਆਸ-ਪਾਸ, ਅਤੇ ਇਹ ਵੱਡੀਆਂ ਨੇ, ਪਿੱਛੇ ਲੀਆਂ ਨੋ ਡਾਊਟ ਥੋੜ੍ਹੀਆਂ ਛੋਟੀਆਂ ਨੇ। ਹੈਡ ਸਪੇਸ ਮੈਨੂੰ ਕੋਈ ਕਮੀ ਨਹੀਂ ਹੈ। ਜੇ ਮੈਂ ਪੱਗ ਵੀ ਬੰਨੀ ਹੁੰਦੀ, ਕੱਲ੍ਹ ਮੈਂ ਪੱਗ ਬੰਨੀ ਹੋਈ ਸੀ, ਮੈਂ ਚੈੱਕ ਕੀਤਾ ਸੀ, ਅਤੇ ਪੰਚ ਨੂੰ ਅੱਜ ਤੱਕ ਕਦੀ ਕਿਸੇ ਨੇ ਹਾਈਟ ਦੀ ਕੰਪਲੇਂਟ ਤਾਂ ਨਹੀਂ ਕੀਤੀ, ਨਾ ਇਹਦੇ 'ਚ ਹੈਗੀ ਆ। ਬਟ ਕਿਉਂਕਿ ਇਹ EV ਹੈ ਅਤੇ ਇਹਦੇ 'ਚ ਜਿਹੜੀ ਸਕਰੀਨ ਵਗੈਰਾ ਤੁਹਾਨੂੰ ਮਿਲ ਰਹੀ ਆ ਲਈ 10 ਇੰਚ ਦੀ, ਅਤੇ ਇਹ ਸਾਹਮਣੇ ਵੀ ਇਨਫੋਟੇਨਮੈਂਟ ਸਕਰੀਨ 10 ਇੰਚ ਦੀ ਹੈ। ਬਹੁਤ ਹੀ ਸੋਹਣੇ ਕਲਰਸ ਨੇ ਇਹਦੇ। ਸਕਰੀਨ ਦੀ ਕਲੈਰਿਟੀ ਬਿਲਕੁਲ ਇੱਦਾਂ ਹੀ ਹੈ ਜਿਵੇਂ ਆਪਣੇ ਕੋਈ ਟੌਪ ਨੌਚ ਸੈਮਸੰਗ ਜਾਂ ਐਪਲ ਦਾ ਫੋਨ ਜਿਵੇਂ ਆਪਾਂ ਦੇਖਦੇ ਨਾ, ਕਲਰਸ ਥੋੜ੍ਹੇ ਜਿਹੇ ਹਲਕਾ ਜਿਹਾ ਯੈਲੋਇਸ਼ ਟਿੰਟ ਹੁੰਦਾ ਉਹਦੇ 'ਚ, ਉਹ ਚੀਜ਼ ਹੈਗੀ ਆ। ਅਤੇ ਬਹੁਤ ਅਪ ਮਾਰਕੀਟ ਲੱਗ ਰਹੀ ਹੈ ਸਕਰੀਨ ਦੇਖਣ ਨੂੰ। ਅਤੇ ਸਾਹਮਣੇ ਵਾਲੀ 'ਚ ਵੀ ਜਿਹੜੇ ਕਲਰਸ ਯੂਜ਼ ਕੀਤੇ ਗਏ ਆ, ਕਿਉਂਕਿ ਕਈ ਬ੍ਰਾਂਡਸ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਦੇ ਕਲਰਸ ਥੋੜ੍ਹੇ ਜਿਹੇ ਕਾਰਟੂਨਿਸ਼ ਲੱਗਣੇ ਸ਼ੁਰੂ ਹੋ ਜਾਂਦੇ ਨੇ, ਉਹ ਖੱਟੇ ਕਲਰਸ ਯੂਜ਼ ਕਰਦੇ ਆ। ਇਹਨਾਂ ਦੇ ਕਲਰਸ ਵੀ ਬਹੁਤ ਸੋਬਰ ਨੇ, ਜਿਹੜੇ ਮੈਂ ਸਾਰੇ ਗ੍ਰਾਫਿਕਸ ਇਹਨਾਂ ਦੇ ਦੇਖ ਪਾ ਰਿਹਾ ਸਪੀਡੋਮੀਟਰ 'ਤੇ। ਅਤੇ ਅਦਰਵਾਈਜ਼ ਗੱਡੀ 'ਚ ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ ਵਾਕ ਅਰਾਊਂਡ 'ਚ, ਕਿ ਬਹੁਤ ਧਿਆਨ ਰੱਖਿਆ ਗਿਆ ਸੇਫਟੀ ਨੂੰ ਲੈ ਕੇ, ਫੀਚਰਸ ਨੂੰ। 6 ਏਅਰ ਬੈਗਸ ਸਟੈਂਡਰਡ ਕੀਤੇ ਗਏ ਨੇ, ESP ਸਟੈਂਡਰਡ ਹੈ, ਇਲੈਕਟ੍ਰੋਨਿਕ ਸਟੇਬਿਲਿਟੀ ਪ੍ਰੋਗਰਾਮ। ਆਈਸੋਫਿਕਸ ਦੇ ਜਿਹੜੇ ਮਾਊਂਟਸ ਨੇ ਉਹ ਸਟੈਂਡਰਡ ਨੇ, ਅਤੇ 360 ਡਿਗਰੀ ਕੈਮਰਾ ਬਹੁਤ ਹੀ ਹੈਲਪਫੁਲ ਹੈ। ਮੈਂ ਹੁਣ ਜਿਵੇਂ ਥੋੜ੍ਹੀਆਂ ਜਿਹੀਆਂ ਗਲੀਆਂ 'ਚੋਂ ਵੀ ਹੋ ਕੇ ਆਇਆ, ਅਤੇ ਜਦੋਂ ਵੀ ਆਪਾਂ ਇੰਡੀਕੇਟਰ ਵਗੈਰਾ ਦਿੰਦੇ ਹਾਂ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਅੱਗੇ ਪਿੱਛੇ ਸਾਰਾ ਕੁਝ। ਪਾਰਕਿੰਗ 'ਚ ਵੀ ਤੁਹਾਨੂੰ ਹੈਲਪ ਹੋਏਗੀ 360 ਡਿਗਰੀ ਕੈਮਰਾ ਵਰਗਾ। ਅਤੇ ਚਲੋ ਸਨਰੂਫ ਵੀ ਮੈਨੂੰ ਲੱਗਦਾ ਮਿਡ ਵੇਰੀਐਂਟ ਤੋਂ ਹੀ ਦੇ ਰਹੇ ਨੇ, ਐਡਵੈਂਚਰ ਵੇਰੀਐਂਟ ਤੋਂ ਹੀ ਦੇ ਰਹੇ ਨੇ। ਆਹ ਟੌਪ ਵੇਰੀਐਂਟ ਗੱਡੀ ਮੈਂ ਚਲਾ ਰਿਹਾ, ਜਿਹਦੀ ਬੈਟਰੀ ਹੈਗੀ ਹੈ LR, ਲੌਂਗ ਰੇਂਜ ਹੈਗੀ ਹੈ 35 kW ਵਾਲੀ, ਜਿਹਦੀ ਰੇਂਜ ਕੰਪਨੀ 420 ਕਿਲੋਮੀਟਰ ਸਮਥਿੰਗ 420 ਕਲੇਮ ਕਰਦੀ ਹੈ। ਅਤੇ ਇਹਦੀ ਸਪੀਡ ਵੀ 0 to 100 9.5 ਸੈਕਿੰਡ ਸਿਰਫ ਚੜ੍ਹਦੀ ਹੈ। 0 to 100 ਜਿਹੜੀ ਦੂਜੀ ਹੈ ਉਹ 13 ਸੈਕਿੰਡ ਲਾ ਦਿੰਦੀ ਹੈ, ਉਹ ਕਿਉਂਕਿ ਉਹਦੀ ਬੈਟਰੀ ਵੀ ਛੋਟੀ ਹੈ, 25 kW ਦੀ ਹੈ। ਅਤੇ ਇਹਦੇ ਨਾਲ ਤੁਹਾਨੂੰ ਜਿਹੜਾ ਚਾਰਜਰ ਮਿਲਦਾ ਹੈ ਉਹ 3.3 kWh ਮਿਲਦਾ। ਜੇ ਤੁਸੀਂ 7.3 ਵਾਲਾ ਲਓਗੇ ਤੁਹਾਨੂੰ ਐਕਸਟਰਾ ਪੈਸੇ ਸ਼ੈਲ ਆਊਟ ਕਰਨੇ ਪੈਣਗੇ। ਅਤੇ ਇਸ ਤੋਂ ਇਲਾਵਾ ਵੀ ਮੈਂ ਵੈਂਟੀਲੇਟਿਡ ਸੀਟਸ ਔਨ ਕੀਤੀਆਂ ਹੋਈਆਂ ਨੇ, ਵੈਂਟੀਲੇਟਿਡ ਸੀਟਸ ਸਿਰਫ ਓਬਵੀਅਸਲੀ ਡਰਾਈਵਿੰਗ ਸਾਈਡ ਲਈ ਕੀਤੀ ਹੋਈ ਹੈ। 3 ਸਪੀਡਸ ਨੇ, ਮੈਂ 3 ਨੰਬਰ 'ਤੇ ਕੀਤੀ ਹੋਈ ਹੈ, ਅਤੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਕੋਈ ਟੈਂਪਰੇਚਰ ਵੀ ਇੱਥੇ ਬਹੁਤ ਜ਼ਿਆਦਾ ਨਹੀਂ, 24 ਡਿਗਰੀਜ਼ ਦੇ ਆਸ-ਪਾਸ ਹੈ, ਬਟ ਸਟਿਲ ਬੜਾ ਕੰਫਰਟੇਬਲ ਹੁਣ ਤੱਕ ਦਾ ਸਫ਼ਰ ਰਿਹਾ। ਅਤੇ ਇਹੀ ਕੋਸ਼ਿਸ਼ ਟਾਟਾ ਤੁਹਾਨੂੰ ਕਰ ਰਹੀ ਹੈ ਦੇਣ ਦੀ, ਕਿ 15 ਲੱਖ ਤੋਂ ਥੱਲੇ ਇੱਕ ਬਹੁਤ ਹੀ ਜ਼ਿਆਦਾ ਫੀਚਰ ਲੋਡਿਡ ਗੱਡੀ, ਜਿਹਦੇ 'ਚ ਆਟੋ ਹੋਲਡ ਵਰਗੇ ਜਿਹੜੀ ਪਾਰਕਿੰਗ ਬ੍ਰੇਕ ਹੈ ਉਹ ਵੀ ਇਲੈਕਟ੍ਰੋਨਿਕ ਹੈ। ਸਾਰਾ ਜੇ ਤੁਸੀਂ ਸਾਰਾ ਮੋਡਿਊਲ ਦੇਖੋ, ਬਹੁਤ ਹੀ ਅਪ ਮਾਰਕੀਟ ਫੀਲ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। 4 ਸੀਟਰ ਪ੍ਰੋਪਰ ਇਹਨੂੰ ਆਪਾਂ ਕਹਿ ਸਕਦੇ ਹਾਂ ਐਜ਼ ਅ ਫੈਮਿਲੀ। ਅਤੇ ਟਾਟਾ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜਾ ਬੰਦਾ ਪਹਿਲੇ ਟੀਆਗੋ ਨਹੀਂ ਲੈ ਰਿਹਾ ਸੀ ਉਹਦੇ ਸੈਗਮੈਂਟ ਦੇ ਕਾਰਨ ਜਾਂ ਉਹਦੀ ਗਰਾਊਂਡ ਕਲੀਅਰੈਂਸ ਦੇ ਕਾਰਨ, ਅਤੇ ਨੈਕਸੋਨ ਉਹਨੂੰ ਮਹਿੰਗੀ ਲੱਗਦੀ ਸੀ ਲੌਂਗ ਰੇਂਜ ਲਈ, ਹੁਣ ਇਹਨਾਂ ਨੇ ਤੁਹਾਨੂੰ 15 ਲੱਖ ਤੋਂ ਥੱਲੇ ਇਹਨਾਂ ਦੇ 3 ਵੇਰੀਐਂਟਸ ਲੌਂਗ ਰੇਂਜ ਵਿੱਚ ਵੀ ਅਤੇ ਛੋਟੀ ਰੇਂਜ ਵਾਲੀ 'ਚ ਜਿਹੜੀ ਮੀਡੀਅਮ ਰੇਂਜ ਹੈ ਉਹਦੇ 'ਚ ਤੁਹਾਨੂੰ ਦੇ ਰਹੇ ਆ। ਅਤੇ ਉਹਨਾਂ ਦਾ ਪ੍ਰਾਈਮ ਮਕਸਦ ਇਹ ਹੈ ਕਿ ਜਿਹੜਾ ਇੱਕ ਬ੍ਰਿਜ ਸੀਗਾ
ਟੀਆਗੋ ਤੇ ਨੈਕਸਨ ਵਾਲਾ, ਉਹਨੂੰ ਆਪਾਂ ਕਵਰ ਕਰੀਏ ਕਸਟਮਰ ਨੂੰ ਇੱਕ SUV EV SUV 15 ਲੱਖ ਤੋਂ ਥੱਲੇ 5 ਸਟਾਰ ਸੇਫਟੀ ਵਾਲੀ, ਜਿਹਦੇ 'ਚ ਹੁਣ ਹੋਰ ਜ਼ਿਆਦਾ ਫੀਚਰਸ ਐਡ ਕਰ ਦਿੱਤੇ ਨੇ। ਤੇ ਉਹ ਇੱਕ ਬ੍ਰਿਜ ਨੂੰ ਮੈਂ ਦੇਖਿਆ ਟਾਟਾ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ ਬਹੁਤ ਹੀ ਸਮਾਰਟਲੀ। ਤੇ ਮੇਰੀ ਜੇ ਤੁਸੀਂ ਮੰਨੋ ਨਾ ਗੱਲ, ਮੈਂ ਕੱਲ੍ਹ ਐਡਵੈਂਚਰ ਵੇਰੀਐਂਟ ਦੇਖਿਆ ਸੀ, ਮੈਨੂੰ ਉਹਨਾਂ ਮਜ਼ਾ ਨਹੀਂ ਆਇਆ। ਮੈਨੂੰ ਲੱਗਦਾ ਕਿ ਜੇ 1.5 ਲੱਖ ਦਾ ਫਰਕ ਹੈਗਾ ਤੇ ਐਡਵੈਂਚਰ ਨਾਲੋਂ ਆਪਾਂ ਨੂੰ ਐਮਪਾਵਰਡ ਵੇਰੀਐਂਟ ਹੀ ਲੈਣਾ ਚਾਹੀਦਾ। ਇਹਦੀ ਫੀਲ, ਇਹਦੀਆਂ ਸੀਟਸ ਦੀ ਕੁਆਲਿਟੀ, ਇਹਦੀ ਬੋਲਸਟਰਿੰਗ ਸੀਟਸ ਦੀ, ਜਾਂ ਜੋ ਓਵਰਆਲ ਮਟੀਰੀਅਲਸ ਯੂਜ਼ ਕੀਤੇ ਗਏ ਆ, ਜੋ ਇਹਦੀ ਫੀਲ ਹੀ ਹੈ ਨਾ ਗੱਡੀ ਦੀ ਟੌਪ ਵੇਰੀਐਂਟ ਦੀ, ਉਹ ਕਾਫੀ ਬੈਟਰ ਹੈ ਜਿਹੜੀ ਉਹ ਐਡਵੈਂਚਰ 'ਚ ਕੱਲ੍ਹ ਮੈਂ ਦੇਖਿਆ। ਮੈਨੂੰ ਉਹਦੇ 'ਚ ਉਹ ਸਿਰਫ ਉਹਨੂੰ ਹੀ ਲੈਣੀ ਚਾਹੀਦੀ ਹੈ ਵੀ ਜਿਹਨੂੰ ਸਿਰਫ ਇੱਕ EV ਦਾ ਸ਼ੌਂਕ ਹੈ ਤੇ ਬਜਟ ਵੀ ਬੜਾ ਟਾਈਟ ਹੈ। ਉਹ ਠੀਕ ਹੈ, ਤੁਸੀਂ ਆਪਣੀ ਰੇਂਜ ਤੇ ਆਪਣੀ ਪੋਕਟ ਦੇ ਹਿਸਾਬ ਨਾਲ ਗੱਡੀ ਉਹ ਵਾਲੀ ਦੇਖ ਸਕਦੇ ਹੋ। ਬਟ ਅਦਰਵਾਈਜ਼ ਇਹਦੇ ਲਈ ਜੇ ਤੁਸੀਂ ਪਹਿਲੇ ਪੈਸੇ ਸ਼ੈਲ ਆਊਟ ਕਰ ਦੋਗੇ ਲੌਂਗ ਰੇਂਜ ਲਈ, ਤੇ ਲੌਂਗ ਟਰਮ ਤੁਹਾਨੂੰ ਫਾਇਦਾ ਹੀ ਰਹੇਗਾ, ਕਿਉਂਕਿ ਰੇਂਜ ਵੀ ਜ਼ਿਆਦਾ ਮਿਲ ਗਈ ਤੇ ਫੀਚਰ ਵੀ ਤੁਹਾਨੂੰ ਸਾਰੇ ਮਿਲ ਗਏ। ਤੁਹਾਨੂੰ ਕੋਈ ਮਲਾਲ ਨਹੀਂ ਰਹੇਗਾ ਕਿ ਯਾਰ ਮੈਂ ਨੈਕਸਨ ਦੇਖ ਲੈਂਦਾ ਜਾਂ ਮੈਂ ਕੋਈ ਹੋਰ ਬ੍ਰਾਂਡ ਦੀ ਗੱਡੀ ਦੇਖ ਲੈਂਦਾ। ਤੇ ਆਹ ਚੀਜ਼ ਹੈ। ਨੋ ਡਾਊਟ ਜੇ ਨੈਕਸਨ ਇਸ ਤੋਂ 5-6 ਲੱਖ ਮਹਿੰਗੀ ਹੈ, ਉਹਦੇ 'ਚ ਹੋਰ ਜ਼ਿਆਦਾ ਫੀਲਿੰਗ ਅਪ ਮਾਰਕੀਟ ਵਾਲੀ ਹੈਗੀ ਹੈ, ਮਟੀਰੀਅਲਸ ਕਾਫੀ ਬੈਟਰ ਯੂਜ਼ ਕੀਤੇ ਹੋਏ ਨੇ ਪਲਾਸਟਿਕਸ ਦੇ। ਬਟ ਇਹ ਜਿੰਨੇ ਪੈਸਿਆਂ 'ਚ ਤੁਹਾਨੂੰ ਜੋ ਟਾਟਾ ਦੇ ਰਿਹਾ ਨਾ, ਬਾ ਕਮਾਲ ਮੈਂ ਕਹੂੰਗਾ, ਕਿਉਂਕਿ ਤੁਸੀਂ ਇੱਕ ਵੇਲੇ ਇਹ ਭੁੱਲ ਜਾਓ ਕਿ EV ਹੈ। ਅਦਰਵਾਈਜ਼ ਵੀ ਜੇ ਤੁਸੀਂ ਫੀਚਰ ਲਿਸਟ ਦੇਖੋ, ਜਿਹੜੇ ਫੀਚਰਸ ਲਿਸਟ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ, ਉਹ ਫੀਚਰਸ ਦਾ 2 ਸੈਗਮੈਂਟ ਉੱਪਰ ਵਾਲੀਆਂ ਕਾਰਸ 'ਚ ਆਉਂਦੇ ਆ, ਤੁਸੀਂ ਵੀ ਆਹ ਚੀਜ਼ ਮੰਨਦੇ ਹੋ। ਬਟ ਇੱਥੇ ਟਾਟਾ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜੇ ਉਹ ਤੁਹਾਡੇ ਤੋਂ 15 ਲੱਖ ਰੁਪਏ ਲੈ ਰਿਹਾ ਇੱਕ ਅੰਡਰ 4 ਮੀਟਰ SUV ਦੇ, ਤੇ ਤੁਹਾਨੂੰ ਉਹ ਪੂਰੀ ਵੈਲਿਊ ਮਿਲੇ ਉਸ ਚੀਜ਼ ਦੀ। ਤੇ ਲਾਸਟ ਈਅਰ ਇਹਨਾਂ ਨੇ ਫਾਈਨੈਂਸ਼ੀਅਲ ਈਅਰ 'ਚ ਵੇਚਿਆ ਨੇ 75,000 ਦੇ ਆਸ-ਪਾਸ EVs। ਇਸ ਵਾਰੀ ਇਹਨਾਂ ਦਾ ਟਾਰਗੇਟ ਹੈ 1 ਲੱਖ EVs ਵੇਚਣ ਦਾ, ਜਿਹਦਾ ਮੈਨੂੰ ਲੱਗਦਾ ਹੈ ਕਿ ਕਿਉਂਕਿ ਪੰਚ ਨਾਲ ਇਹਨਾਂ ਨੂੰ ਉਹ ਟਾਰਗੇਟ ਅਚੀਵ ਕਰਨ 'ਚ ਜ਼ਿਆਦਾ ਦਿੱਕਤ ਨਹੀਂ ਹੋਣੀ ਚਾਹੀਦੀ। ਕਿਉਂਕਿ ਅਗੇਨ ਜਿਹੜੀ ਮੈਂ ਚੀਜ਼ ਕਹਿ ਰਿਹਾ, ਹੁਣ ਲਾਈਨਅਪ ਬੜੀ ਜ਼ਬਰਦਸਤ ਬਣ ਗਈ ਹੈ ਟੀਆਗੋ, ਟਿਗੋਰ, ਪੰਚ EV ਤੇ ਨੈਕਸਨ EV ਨਾਲ। ਇਹਦੇ ਨਾਲ ਟਾਟਾ ਜਿਸ ਤਰੀਕੇ ਦਾ ਵੀ ਕਸਟਮਰ ਉਹਨਾਂ ਕੋਲ ਆਇਆ ਕਰੇਗਾ EV ਲੈਣ ਵਾਸਤੇ, ਉਹ ਬੜੇ ਈਜ਼ੀਲੀ ਉਹਨੂੰ ਦੱਸ ਸਕਦੇ ਨੇ ਵੀ ਤੁਹਾਡੇ ਬਜਟ 'ਚ ਆਹ ਚੀਜ਼ ਹੈ, ਜੇ ਤੁਸੀਂ ਫੀਚਰਸ ਦੇਖ ਰਹੇ ਹੋ ਤੇ ਤੁਸੀਂ ਆਹ ਚੀਜ਼ ਲੈ ਸਕਦੇ ਹੋ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਸਪੋਜ਼ ਕਰੋ ਤੁਸੀਂ ਫੀਚਰਸ ਤੁਹਾਨੂੰ ਜ਼ਿਆਦਾ ਚੰਗੇ ਲੱਗੇ ਕਾਰ ਦੇ, ਬਟ ਰੇਂਜ ਨਾਲ ਤੁਸੀਂ ਕੰਪਰੋਮਾਈਜ਼ ਕਰ ਸਕਦੇ ਹੋ, ਫਿਰ ਤੁਹਾਨੂੰ ਇਹਦਾ ਲੋ ਰੇਂਜ ਵਾਲਾ ਐਮਪਾਵਰਡ ਵੇਰੀਐਂਟ ਤੁਸੀਂ ਦੇਖ ਸਕਦੇ ਹੋ। ਉਹੀ ਜੇ ਮੇਰਾ ਵਰਗਾ ਕੋਈ ਬੰਦਾ ਪ੍ਰੈਕਟੀਕਲ ਬੰਦਾ ਹੋਏਗਾ, ਮੈਂ ਰੇਂਜ ਨੂੰ ਪ੍ਰੈਫਰ ਕਰੂੰਗਾ ਤੇ ਮੈਂ ਇਹਦਾ ਮਿਡ ਵੇਰੀਐਂਟ ਚੱਕ ਲਾਂਗਾ ਜੇ ਮੇਰਾ ਬਜਟ ਹੀ 13-13.5 ਲੱਖ ਹੈ। ਤੇ ਇਸ ਤਰੀਕੇ ਨਾਲ ਐਟਲੀਸਟ ਟਾਟਾ ਕੋਲ ਹੁਣ ਆਪਸ਼ਨਸ ਹੈਗੀਆਂ ਜਿਹਦੇ ਨਾਲ ਉਹ ਜਿੱਦਾਂ ਦਾ ਕਸਟਮਰ ਆਏਗਾ ਉਸ ਤਰੀਕੇ ਨਾਲ ਉਹਨੂੰ ਉਹ ਡੀਲ ਕਰ ਸਕਦੇ। ਦੋਸਤੋ ਕੁਝ ਬੇਸਿਕ ਫੀਚਰਸ ਦੀ ਜੇ ਮੈਂ ਗੱਲ ਕਰਾਂ ਤੇ ਆ ਤੁਸੀਂ ਜੇ ਦੇਖੋ ਤੇ ਹੈਂਡਲ ਥੋੜਾ ਅੰਦਰ ਨੂੰ ਗਿਆ ਹੋਇਆ, ਜਿਹਦਾ ਮਤਲਬ ਹੈ ਗੱਡੀ ਲੌਕਡ ਹੈ। ਜੇ ਇੱਥੇ ਕਰੋਗੇ ਤਾਂ ਅਨਲੌਕ ਹੋ ਜਾਏਗੀ, ਜੇ ਬਾਹਰ ਨੂੰ ਕਰੋਗੇ ਤਾਂ ਦਰਵਾਜ਼ਾ ਖੁੱਲ ਜਾਏਗਾ। ਮੈਂ ਇੱਦਾਂ ਕੀਤਾ, ਇਹ ਦੁਬਾਰਾ ਲੌਕ ਹੋ ਗਈ। 6 ਸਪੀਕਰ ਮਿਲਦੇ ਨੇ ਜਿਹਦੀ ਕਿ ਆਵਾਜ਼ ਦੀ ਕਲੈਰਿਟੀ ਬਹੁਤ ਵਧੀਆ, ਹਰਮਨ ਕਾਰਡਨ ਦੇ ਮਿਊਜ਼ਿਕ ਸਿਸਟਮ ਹੈ, ਕਲੈਰਿਟੀ ਬਹੁਤ ਜ਼ਬਰਦਸਤ ਹੈ। ਬਟ ਸਬ ਵੂਫਰ ਹੁੰਦਾ ਤੇ ਹੋਰ ਜ਼ਿਆਦਾ ਵਧੀਆ ਲੱਗਦਾ। ਬਾਕੀ ਵੈਂਟੀਲੇਟਿਡ ਸੀਟਸ, ਮੈਂ ਜਿਵੇਂ ਗੱਡੀ ਚਲਾ ਕੇ ਆਇਆ 30-35 ਕਿਲੋਮੀਟਰ, ਤੇ ਹੁਣ ਵੀ ਤੁਸੀਂ ਰੇਂਜ ਦੇਖ ਸਕਦੇ ਹੋ ਕਿੰਨੀ ਆਪਣੀ 88% ਤੇ 318 ਰੇਂਜ ਦਿਖਾ ਰਿਹਾ, ਰਾਈਟ। ਤੇ AC ਬਹੁਤ ਵਧੀਆ ਸੀਗਾ, ਮੈਨੂੰ ਸਹੀ ਲੱਗਿਆ ਬਿਲਕੁਲ, ਰਸਤੇ 'ਚ ਕੋਈ ਮੈਨੂੰ ਪਰੇਸ਼ਾਨੀ ਨਹੀਂ ਹੋਈ। ਟੈਂਪਰੇਚਰ ਇੱਥੇ 31 ਡਿਗਰੀਜ਼ ਹੈ ਤੇ ਪਸੀਨਾ ਬਹੁਤ ਜ਼ਬਰਦਸਤ ਮੈਨੂੰ ਆ ਰਿਹਾ ਸੀਗਾ ਕਿਉਂਕਿ ਬੈਂਗਲੋਰ 'ਚ ਹਿਊਮਿਡਿਟੀ ਬਹੁਤ ਜ਼ਿਆਦਾ। ਤੇ ਅਦਰਵਾਈਜ਼ ਆਹ ਟੱਚ ਪੈਨਲ ਜਿਹੜਾ ਹੈ, ਇਹਦੇ 'ਚ ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਫਿਜ਼ੀਕਲ ਬਟਨਸ ਹੋਣੇ ਚਾਹੀਦੇ ਨੇ। ਹਾਲਾਂਕਿ ਆਹ ਟੈਂਪਰੇਚਰ ਵਾਲਾ ਉੱਪਰ ਥੱਲੇ ਤੇ ਆਹ ਫੈਨ ਵਾਲਾ ਉੱਪਰ ਥੱਲੇ ਮੈਨੂਅਲੀ ਹੈ, ਬਟ ਇਹ ਸਾਰੇ ਬਾਕੀ ਜਿਹੜੇ ਨੇ ਟੱਚ ਕੰਟਰੋਲਸ ਨੇ। ਜਦੋਂ ਤੁਸੀਂ ਇਹਨੂੰ ਦਬਾਉਂਦੇ ਹੋ ਵੀ ਤੁਹਾਡੇ ਪੈਰਾਂ ਨੂੰ ਹਵਾ ਆਵੇ ਕਿ ਆਹ ਦੇਖੋ ਉੱਪਰ ਥੱਲੇ ਹੈ ਨਾ ਸਾਰਾ ਕੁਝ। ਇਹਦੀ ਜਿਹੜੀ ਨੋਟੀਫਿਕੇਸ਼ਨ ਹੈ, ਜਿਹੜਾ ਇਹਦਾ ਬਟਨ ਹੈ, ਜਦੋਂ ਤੁਸੀਂ ਦਬਾਉਂਦੇ ਹੋ ਤਾਂ ਆਹ ਦੇਖੋ ਤੁਹਾਨੂੰ ਨਾਲ ਉੱਪਰ ਥੱਲੇ ਦੇਖਣਾ ਪੈਂਦਾ, ਜਦ ਕਿ ਇਹਨੂੰ ਇਸ ਜਗ੍ਹਾ ਨੂੰ ਮੈਨੂੰ ਲੱਗਦਾ ਯੂਟੀਲਾਈਜ਼ ਕਰ ਸਕਦੇ ਸੀਗੇ ਇਸ ਚੀਜ਼ ਵਾਸਤੇ। ਬਾਕੀ ਇਹ ਕੁਝ ਇੰਡੀਕੇਸ਼ਨਸ ਜਿਹੜੇ ਆਈਕਨਸ ਨੇ, 360 ਡਿਗਰੀ ਕੈਮਰਾ ਆਹ ਵਾਲਾ, ਆਹ ਬੂਟ ਖੋਲ੍ਹਣ ਵਾਸਤੇ ਆ, ਹਿਲ ਡਿਸੈਂਟ ਕੰਟਰੋਲ, ਜਦੋਂ ਗੱਡੀ ਥੱਲੇ ਨੂੰ ਜਾਂਦੀ ਹੈ ਤੇ ਆਪਣੇ ਆਪ ਬ੍ਰੇਕ ਇੰਗੇਜ ਇਹਦੀ ਹੋ ਜਾਂਦੀ ਹੈ, ਰਾਈਟ। ਤੇ ਆਹ ਚਾਰਜਿੰਗ ਦੇ ਰਿਗਾਰਡਿੰਗ ਹੈਗਾ ਕੁਝ। ਤੇ ਆਹ ਥੱਲੇ ਜਿਹੜਾ ਰੀਅਰ ਡਿਫੋਗਰ ਹੋ ਗਿਆ, ਆ ਸਰਕੂਲੇਟ ਕਰਨ ਵਾਸਤੇ ਹਵਾ ਨੂੰ, ਹੈ ਨਾ। ਇਸ ਵੇਲੇ ਜੇ ਤੁਸੀਂ ਦੇਖੋ ਤੇ 14 AQI ਹੈ ਗੱਡੀ 'ਚ, ਜਿਹਦੀ ਕਿ ਬਹੁਤ ਵਧੀਆ ਸਾਫ਼ ਹਵਾ ਅੰਦਰ ਹੈਗੀ ਹੈ ਇਹਦੇ, ਕਿਉਂਕਿ AC ਚੱਲਦਿਆਂ ਕਾਫੀ ਦੇਰ ਹੋ ਗਈ। ਜਿੰਨਾ ਤੁਹਾਡਾ ਤੇਜ਼ ਤੁਸੀਂ ਫੈਨ ਚਲਾਓਗੇ ਉਨੀ ਵਧੀਆ ਇਹਦੀ ਇੱਕ ਤਰੀਕੇ ਦੀ ਪਿਉਰੀਫਿਕੇਸ਼ਨ ਜਿਹੜੀ ਹੈ ਉਹ ਹੋ ਜਾਂਦੀ ਹੈ, ਰਾਈਟ। ਇੱਥੋਂ ਆਪਾਂ AC ਆਫ ਕਰ ਸਕਦੇ ਹਾਂ, ਆਟੋ AC ਹੈ ਨਾ। ਬੜਾ ਸਿੰਪਲ ਜਿਹਾ ਮਿਨੀਮਲਿਸਟਿਕ ਜਿਹਾ ਪੈਨਲ ਹੈ। C ਟਾਈਪ ਤੇ USB ਤੁਹਾਨੂੰ ਮੈਂ ਦੱਸ ਚੁੱਕਿਆ। ਗਲਵ ਬਾਕਸ ਜਿਹੜਾ ਹੈ ਉਹਦੇ ਵਿੱਚ ਲਾਈਟ ਤੇ ਕੂਲਡ ਗਲਵ ਬਾਕਸ, ਛੋਟੀ ਮੋਟੀ ਡਰਿੰਕ ਤੁਸੀਂ ਆਪਣੀ ਇੱਥੇ ਰੱਖ ਸਕਦੇ ਹੋ। ਜਿਹੜੀਆਂ ਪੋਕਟਸ ਨੇ ਸਟੋਰੇਜ ਸਪੇਸਿਸ ਦੀਆਂ ਉਹ ਕਾਫੀ ਡੀਪ ਨੇ। ਤੇ ਜਿਹੜੇ AC ਵੈਂਟਸ ਦੇ ਆਸ-ਪਾਸ ਪਲਾਸਟਿਕ ਦੇ ਹੀ ਬ੍ਰਸ਼ਡ ਕ੍ਰੋਮ
ਡਿਜ਼ਾਈਨਿੰਗ ਹੈ ਬਹੁਤ ਵਧੀਆ ਲੱਗ ਰਹੀ ਹੈ, ਇਨ ਪਰਸਨ ਇਹਦੀ ਕੁਆਲਿਟੀ ਅੱਛੀ ਲੱਗ ਰਹੀ ਹੈ। ਇਹ ਕਾਰਬਨ ਫਿਨਿਸ਼ ਦੇਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਬਟ ਫਿਨਿਸ਼ਿੰਗ ਇਹਦੀ ਥੋੜੀ ਜੀ ਬੈਟਰ ਹੋ ਸਕਦੀ ਸੀ, ਬਟ ਚਲੋ ਇਹ ਜਿਹੜੇ ਸੈਗਮੈਂਟ 'ਚ ਗੱਡੀ ਆਉਂਦੀ ਹੈ ਉਹਦੇ 'ਚ ਆਪਾਂ ਐਕਸੈਪਟੇਬਲ ਇਹਨੂੰ ਕਹਿ ਸਕਦੇ ਹਾਂ। ਤੇ ਬਾਕੀ ਆ ਦੇਖੋ ਕੁਝ ਫੀਚਰਸ ਨੇ ਵੀ, 에ਅਰ ਬੈਗ ਆਪਾਂ ਉਸ ਪਾਸੇ ਇੱਕ ਬਟਨ ਹੈਗਾ 에ਅਰ ਬੈਗ, ਤੁਸੀਂ ਉੱਥੋਂ ਖੱਬੇ ਪਾਸੇ ਲਾ ਆਫ ਕਰ ਸਕਦੇ ਹੋ, ਤਾਂ ਕਿ ਜੇ ਇਕੱਲਾ ਬੰਦਾ ਗੱਡੀ ਚਲਾ ਰਿਹਾ ਤੇ ਰੱਬ ਨਾ ਕਰੇ ਜੇ ਕੁਝ ਹੁੰਦਾ ਤੇ ਤੁਹਾਡਾ ਖੱਬੇ ਪਾਸੇ ਵਾਲਾ 에ਅਰ ਬੈਗ ਨਾ ਖੁੱਲੇ। SOS ਦਾ ਬਟਨ ਹੈ, ਕੋਈ ਪ੍ਰੋਬਲਮ ਆਉਂਦੀ ਹੈ ਕਿਤੇ ਫਸ ਜਾਂਦੇ ਹੋ SOS ਦਬਾਓਗੇ ਤੇ ਨੀਅਰ ਬਾਏ ਜਿਹੜਾ ਵੀ ਹੈਲਪ ਸੈਂਟਰ ਹੋਏਗਾ ਤੁਹਾਨੂੰ ਉਹ ਅਸਿਸਟ ਕਰ ਦੇਗਾ। ਬਾਕੀ ਇਸ ਪਾਸੇ ਆਪਾਂ ਨੂੰ ਮਿਰਰ ਮਿਲਦਾ ਤੇ ਲਾਈਟ ਨਹੀਂ ਮਿਲਦੀ, ਬਟ ਇਸ ਪਾਸੇ ਆਪਾਂ ਨੂੰ ਟਿਕਟ ਹੋਲਡਰ ਮਿਲਦਾ, ਬਟ ਮਿਰਰ ਜਿਹੜਾ ਉਹ ਨਹੀਂ ਮਿਲਦਾ। ਇੱਥੋਂ ਆਪਾਂ ਸਨਰੂਫ ਖੋਲ੍ਹ ਸਕਦੇ ਹਾਂ ਤੇ ਜਿੱਦਾਂ ਤੁਸੀਂ ਇਹਨੂੰ ਵਾਪਸ ਕਰੋਗੇ ਤੇ ਉਹ ਫਲੈਪ ਨਹੀਂ ਆਏਗਾ, ਬਟ ਸਿਰਫ ਜਿਹੜਾ ਗਲਾਸ ਹੈ ਉਹ ਆ ਜਾਏਗਾ। ਫਲੈਪ ਤੁਹਾਨੂੰ ਮੈਨੂਅਲੀ ਹੀ ਬੰਦ ਕਰਨਾ ਪਏਗਾ। ਸਕਰੀਨ ਜਿਹੜੀ ਆਪਾਂ ਨੂੰ ਮਿਲ ਰਹੀ ਹੈ 10.25 ਇੰਚਜ਼ ਦੀ, ਇਹ ਨੈਕਸੋਨ ਵਾਲੀ ਹੀ ਹੈ। ਇਹਦੀ ਕਲੈਰਿਟੀ ਤੇ ਇਹਦੀ ਜਿਹੜੀ ਸਾਰੀ ਓਵਰਆਲ UI ਤੇ ਟੱਚ ਐਕਸਪੀਰੀਅੰਸ ਹੈ ਉਹ ਬਹੁਤ ਬਾਮਿਸਾਲ ਬਾਕਮਾਲ ਚੀਜ਼ ਹੈ, ਬਿਲਕੁਲ ਮੈਂ ਕਹੂੰਗਾ ਬਹੁਤ ਹੀ ਅਪ ਮਾਰਕੀਟ ਹੈ। ਤੇ ਮੈਨੂੰ ਤਾਂ ਲੱਗਦਾ ਸਟੈਂਡਰਡ ਹੀ ਕਰ ਦੇਣੀ ਚਾਹੀਦੀ ਹੈ ਟਾਟਾ ਨੂੰ ਆਪਣੀ ਗੱਡੀਆਂ 'ਚ। ਤੇ ਇਹਨਾਂ 'ਚ ਜਿਹੜੀਆਂ ਕੁਝ ਐਪਸ ਵਗੈਰਾ ਦਿੰਦੇ ਆ, ਐਮਾਜ਼ਨ ਪ੍ਰਾਈਮ ਹੋ ਗਈ ਆ, ਹੈ ਨਾ, ਐਮਾਜ਼ਨ ਪ੍ਰਾਈਮ, ਡਿਜ਼ਨੀ ਹੌਟਸਟਾਰ, ਇਹਦੇ 'ਚ ਵੀ ਤੁਸੀਂ ਚਲੋ ਗੱਡੀ ਜਦੋਂ ਤੁਹਾਡੀ ਖੜੀ ਹੈ ਨਾ, ਤੁਸੀਂ ਇਹ ਮੂਵੀਜ਼ ਵਗੈਰਾ ਇਹਨੂੰ ਦੇਖ ਸਕਦੇ ਹੋ। ਸਕਰੀਨ ਦੀ ਜਿਹੜੀ ਸਾਈਜ਼ ਹੈ ਉਹਨੂੰ ਵਧੀਆ ਯੂਟਿਲਾਈਜ਼ ਆਪਾਂ ਕਰ ਸਕਦੇ ਹਾਂ। ਗੇਮਸ ਵਗੈਰਾ ਵੀ ਆਪਾਂ ਖੇਡ ਸਕਦੇ ਹਾਂ, ਜਿਹਨੂੰ ਇਹ RKD ਵੀ ਕਹਿੰਦੇ ਆ, ਜਿਹਦੇ 'ਚ ਆਪਾਂ ਐਪਸ ਵਗੈਰਾ ਡਾਊਨਲੋਡ ਕਰ ਸਕਦੇ ਹਾਂ। ਬਟ ਮੈਨੂੰ ਬੇਸਿਕਲੀ ਹੈਗਾ ਕਿ ਕਿਉਂਕਿ ਤੁਹਾਡਾ ਫੋਨ ਜਿਹੜਾ ਹੈ, ਜੇ ਤੁਸੀਂ ਆਈਫੋਨ ਵਰਤ ਰਹੇ ਹੋ, ਜੇ ਤੁਸੀਂ ਐਂਡਰਾਇਡ ਵਰਤਦੇ ਹੋ, ਤੇ ਵਾਇਰਲੈਸ ਕਨੈਕਟੀਵਿਟੀ ਇਹਦੀ ਹੋ ਜਾਏਗੀ। ਵਾਇਰਲੈਸ ਤੋਂ ਯਾਦ ਆਇਆ, ਵਾਇਰਲੈਸ ਚਾਰਜਿੰਗ ਵੀ ਇੱਥੇ ਜਿਹੜੀ ਹੈ ਅਵੇਲੇਬਲ ਹੈ। ਤੇ ਆਹ ਕੁਛ ਨਿੱਕ ਪੁੱਕ ਸਮਾਨ ਰੱਖਣ ਵਾਸਤੇ ਆ ਜੂਅਲ ਵਾਲਾ ਜਿਹੜਾ ਹੈਗਾ, ਇਹਨੂੰ ਤੁਸੀਂ, ਮੈਂ ਬ੍ਰੇਕ ਤੇ ਪੈਰ ਰੱਖ ਲੈਣਾ, ਇਹਨੂੰ ਤੇਜ਼ ਨਹੀਂ ਆਪਾਂ ਘੁਮਾਉਣਾ, ਬਹੁਤ ਪਿਆਰ ਨਾਲ ਘੁਮਾਉਣਾ, ਇਹਦੇ ਨਾਲ ਧੱਕਾ ਨਹੀਂ ਆਪਾਂ ਕਰ ਸਕਦੇ। ਹੱਥ ਵਾਲਾ ਠੀਕ ਹੈ, ਬਟ ਉਹ ਹੁਣ ਕਿਉਂਕਿ ਥੋੜਾ ਫਿਊਚਰਿਸਟਿਕ ਵੀ ਬਣਾਉਣਾ ਗੱਡੀ ਨੂੰ, ਤੇ ਐਦਾਂ ਦੀ ਚੀਜ਼ ਇਹਨਾਂ ਨੇ ਦਿੱਤੀ ਹੈ। ਇਕੋ ਮੋਡ, ਸਪੋਰਟਸ ਮੋਡ, ਪੂਰਾ ਟੌਕ ਮਿਲੇਗਾ ਇਹਦੇ 'ਚ, ਤੁਹਾਡਾ ਟੌਕ ਥੋੜਾ ਘੱਟ ਮਿਲੇਗਾ, ਬਟ ਤੁਹਾਡੀ ਰੇਂਜ ਜਿਹੜੀ ਹੈ ਉਹ ਬੈਟਰ ਹੋ ਜਾਏਗੀ। ਇਲੈਕਟ੍ਰੋਨਿਕ ਪਾਰਕਿੰਗ ਬ੍ਰੇਕ ਤੇ ਆਟੋ ਹੋਲਡ, ਟ੍ਰੈਫਿਕ 'ਚ ਹੈਗੇ ਹੋ, ਬ੍ਰੇਕ ਤੇ ਪੈਰ ਨਹੀਂ ਰੱਖਣਾ ਚਾਹੁੰਦੇ, ਆਟੋ ਹੋਲਡ ਤੇ ਲਗਾ ਕੇ ਆਟੋ ਹੋਲਡ ਦਬਾ ਦਿਆ ਕਰੋ, ਗੱਡੀ ਰੁਕੀ ਰਹੇਗੀ। ਜਿੱਦਾਂ ਹੀ ਡਰਾਈਵ ਤੇ ਜਾਓਗੇ ਆਟੋ ਹੋਲਡ ਡਿਸਐਂਗੇਜ ਹੋ ਜਾਏਗਾ। ਆ ਇੱਕ ਛੋਟੀ ਜਿਹੀ ਸਪੇਸ ਮਿਲੀ ਹੈ, ਆ ਮੈਗਨੇਟ ਜਿਹਾ ਹੈਗਾ, ਜਿੱਥੇ ਤੁਸੀਂ ਐਂ ਦੇਖੋ ਕਲਿੱਕ ਕਰ ਜਾਂਦਾ, ਥੋੜੀ ਜਿਹੀ ਸਪੇਸ ਹੈ ਜਿੱਥੇ ਤੁਸੀਂ ਛੋਟਾ ਮੋਟਾ ਆਪਣਾ ਸਮਾਨ ਰੱਖ ਸਕਦੇ ਹੋ। ਅਦਰਵਾਈਜ਼ ਵੀ ਜਿਹੜੀਆਂ ਸਪੇਸਿਸ ਨੇ ਬਹੁਤ ਹੀ ਪ੍ਰੈਕਟੀਕਲ ਨੇ, ਬਹੁਤ ਡੀਪ ਨੇ, ਐਂਡ ਤੱਕ ਜਿਹੜੀ ਜਗ੍ਹਾ ਹੈਗੀ ਹੈ, ਤੇ ਕੁਝ ਵੀ ਆਪਾਂ ਹਲਕਾ ਫੁਲਕਾ ਅੰਬਰੇਲਾ ਵਗੈਰਾ ਆਪਣਾ ਰੱਖ ਸਕਦੇ ਹਾਂ। ਬਾਕੀ ਚਲੋ 에ਅਰ ਬੈਗਸ ਦਾ ਤੁਹਾਨੂੰ ਮੈਂ ਦੱਸ ਚੁੱਕਿਆ। ਆਹ ਹੈਗਾ ਤੇ ਉਹ ਪਿੱਛੇ ਵੀ ਹੈ ਕਰਟਨ 에ਅਰ ਬੈਗ, ਸਾਈਡ 에ਅਰ ਬੈਗ ਤੁਹਾਨੂੰ ਮਿਲਿਆ ਹੋਇਆ। ਫੀਚਰ ਲੋਡਡ ਗੱਡੀ ਹੈ ਪੂਰੀ। ਜਿਵੇਂ ਮੈਂ ਗੱਲ ਕਰ ਚੁੱਕਿਆ ਕਿ ਇਹ ਇੰਪਾਵਰਡ ਪਲੱਸ ਵੇਰੀਐਂਟ ਹੈ, ਜਿਹਦੀ ਬੈਟਰੀ ਫੀਚਰ ਸਾਰੇ ਟੌਪ ਨੌਚ ਨੇ, ਟੌਪ ਲੋਡਡ ਨੇ। ਕੁਆਲਿਟੀ ਵੀ ਜਿਹੜੀ ਬੈਸਟ ਇਸ ਕਾਰ 'ਚ ਤੁਹਾਨੂੰ ਮਿਲ ਸਕਦੀ ਹੈ ਉਹ ਐਸੇ ਵੇਰੀਐਂਟ 'ਚ ਮਿਲੇਗੀ। ਤੇ ਮੇਰੇ ਅਕੋਰਡਿੰਗ ਜੇ ਇਹੋ ਜਿਹੀ ਕਾਰ ਆਪਾਂ ਲੈਣੀ ਹੋਈ ਆ 15 ਲੱਖ ਦੀ, ਤੇ ਟੌਪ ਵੇਰੀਐਂਟ ਵਾਲੇ ਪਾਸੇ ਹੀ ਜਾਣਾ ਚਾਹੀਦਾ। ਤੇ ਆਈ ਹੋਪ ਤੁਹਾਨੂੰ ਜਿਹੜੀ ਵੀਡੀਓ ਹੈ ਚੰਗੀ ਲੱਗੀ ਹੋਏਗੀ, ਤੇ ਜ਼ਰੂਰ ਇੱਕ ਵਾਰੀ ਦੇਖ ਕੇ ਆਓ, ਕੋਈ ਚੱਕਰ ਨਹੀਂ, ਚਲਾ ਕੇ ਦੇਖ ਕੇ ਆਓ, ਕੰਸੀਡਰ ਜ਼ਰੂਰ ਕਰੋ, ਸ਼ਾਰਟ ਲਿਸਟ ਕਰੋ, ਲੈਣੀ ਜਿਹੜੀ ਮਰਜ਼ੀ ਲਓ ਗੱਡੀ, ਤੁਹਾਡੇ ਪੈਸੇ ਨੇ, ਤੁਸੀਂ ਉਹਦੇ ਆਪ ਜ਼ਿੰਮੇਦਾਰ ਹੋ, ਕੋਈ ਚੱਕਰ ਨਹੀਂ। ਥੈਂਕ ਯੂ ਸੋ ਮਚ।